नमस्कार जी, मैं हाँ तुहाड़ा अपना बलविंदर हाली ते तुसी देख रहे हो पंजाब डायरी। पहला चोणवियां खबरां। कैप्टन अमरिंदर सिंह ने आख्या, पहले पातशाह श्री गुरु नानक देव जी का 550वां प्रकाश पुरब मनाने विच कोई कसर बाकी नहीं छड़ांगे। केंद्र सरकार तो 2145 करोड़ का पैकेज मंगिया। पंचायत समिति जिला परिषद उम्मीदवारों के परचे वड्डे पद्धर से हुए रद्द। फिरोजपुर विखे ADC ते रिवालवर तान के नामजदगी कागज रद्द करने का ऐलान करवाया। जाखड़ ने आख्या, पंजाब विच हिंदू सिख एकता नूं कोई खतरा नहीं। सिक्ख्या विभाग 3 साल नहीं करेगा किसी अध्यापक की बदली। तेल कीमतों विरुद्ध खब्बे धिरां कांग्रेस ते आम आदमी पार्टी वालों प्रदर्शन। चीन ते पाकिस्तान आर्थिक लांघा अफगानिस्तान तक वधाउण दा फैसला। हुण खबरां दी विस्थार। साबका कांग्रेसी विधायक जितेंद्र सिंह मोफर ने आख्या कि पुंदड़ ने श्रोमणी अकाली दल की रैली में साबका मुख्यमंत्री प्रकाश सिंह बादल नूं बादशाह दरवेश कह के गुरुआं नाल मिलण दा ते सियासी नेता दी अपने आगू दी गुरुआं नाल तुलना ते वडियाई करना हर पक्षों माड़ी गल है। उन्होंने आख्या कि सीनियर आगू नूं अजिहा करन लई अपना पक्ष स्पष्ट करना चाहिए। जेकर अजिहा नहीं हुंदा तां श्री अकाल तख्त साहिब दे जहदर वल्लों उन्हां नूं तुरंत तलब किया जाए ते पूरे मामले संबंधी पुछगिछ की जानी चाहिए है। उधर श्रोमणी अकाली दल के सरगर्म वर्किंग मैंबर रहे गुरसेव सिंह ने पुंदड़ के खिलाफ सुहाने थाने में शिकायत दर्ज करवा के धार्मिक भावना नूं सट पहुंचाउण दा फौजदारी केस दर्ज करने की मांग की। पंजाब विच जिला परिषद ते पंचायत समिति दीआं चोणां लई उम्मीदवारां दे परचे वड्डे पद्धर ते रद्द होण दे मामले सामने आउण तों बाद अकाली दल ते होरनां सियासी पार्टियां ने पंजाब विच कई थावां ते रोस प्रदर्शन कीते। विरोधी पार्टियां ने हाकम कांग्रेस वल्लों धक्केशाही करन ते गलत ढंग नाल परचे रद्द करन दे दोष लाए ने। फिरोजपुर दे वधीक डिप्टी कमिश्नर गुरमीत सिंह मुल्तानी उस समय वाल-वाल बच गए जदों इक नौजवान ने रिवालवर कढ लिया। इह वाकिया उस समय होया जदों मुल्तानी ने कांग्रेस आगू गुरभेज सिंह टिब्बी दे नामजदगी कागज रद्द करन दा ऐलान कीता। टिब्बी दा रिश्तेदार सुखदेव सिंह गुस्से विच आ गया ते उसने रिवाल कढ लिया पर इन्हें नूं पुलिस कर्मचारियों ने उसनूं फड़ लिया। पहली पातशाही श्री गुरु नानक देव जी दे 550वें प्रकाश पुरब नूं मनाउण लई मुख्यमंत्री दी अगवाई हेठां होई संत समाज दी पहली मीटिंग विच कैप्टन अमरिंदर सिंह ने आख्या कि इन्हां इतिहासक समागमां नूं मनाउण लई पंजाब सरकार कोई कसर बाकी नहीं छड्डेगी। उन्हां केंद्र सरकार नूं अपील कीती कि जिहड़े रस्तियां तों श्री गुरु नानक देव जी लंघे सन उन्हां नूं श्री गुरु नानक देव जी मार्ग दा नाम दित्ता जावे। इह सड़कां अमृतसर खडूर साहिब लुधियाणे वालियां ने। उन्हां आख्या कि प्रकाश पुरब मनाउण लई सारियां धिरां दा सहयोग लिया जाएगा ते देशां विदेशां तों आउण वाली संगत लई पूरे देश विच स्पैशल रेल गड्डियां चलाईआं जाणगीआं। साल भर चलन वाले इन्हां समागमां लई बुनियादी ढांचे वास्ते केंद्र सरकार तों 2145 करोड़ रुपए दे फंड मंगे गए ने। अमृतसर विखे नैशनल इंस्टीट्यूट ऑफ इंटरफेथ स्टडी गुरदासपुर विच 500 बिस्तरां दा वड्डा हस्पताल ते सुल्तानपुर लोधी विच पिंड बेबे नानकी दा बनाया जाएगा। 3 मंत्रियों की अगवाई हेठां कमेटी बनाई गई है जिसका ब्लू प्रिंट तैयार किया जाना है। उन्होंने दस्सिया कि साबका प्रधानमंत्री डॉक्टर मनमोहन सिंह की सरपरस्ती हेठां एक कमेटी गठित की गई जो समागमां की निगरानी करेगी। मुख्यमंत्री दे नाल बैठे संतां विच एक महापुरश ने संबोधन करदिआं आख्या कि गुरु नानक देव जी का 550वां प्रकाश पुरब मनाउण दा तां ही सफलता मन्नया जाएगा जदों बेअदबी दे दोषियों नूं सजा दित्ती जाएगी। उन्हां मंग कीती कि बेअदबी दे मामले विच जिहड़े भी अफसर जां होर लोक शामिल है उन्हां नूं सख्त सजा दित्ती जावे। जी दोस्तों, निंदर कुगियाणी वल्लों सत श्री अकाल करो प्रवान। खबर श्री अमृतसर साहिब तों। श्री गुरु ग्रंथ साहिब जी दे प्रकाश पुरब मौके देश विदेश तों मंगवाया गया सुंदर ते रंग बिरंगे फुलां नाल श्री दरबार साहिब विखे सजावट की गई, जिस नाल इत्थों दा दृश्य संगत लई विशेष खिच दा केंद्र बनिया होया है। और सारी दुनिया दे विच सोशल साइट्स ते लोकां ने श्री दरबार साहिब दीआं तस्वीरां खिच के बड़ी श्रद्धा ते शौकत नाल सांझियां कीतियां ने। पहले अजिहे फुलां नाल श्री हरिमंदर साहिब विखे सजावट सिर्फ श्री गुरु रामदास जी के प्रकाश पुरब मौके ही की जाती सी, जिस नूं मुंबई की संगत वालों किया जाता है। पर इस बार श्री गुरु ग्रंथ साहिब के प्रकाश पुरब मौके भी गुरु घर नूं सुंदर फुलां नाल सजाया गया और थां थां अज समागम किए गए, धार्मिक दीवान सजाए गए। ये सजावट श्री हरिमंदर साहिब के अंदर, श्री अकाल तख्त के अंदर ते बाहर दर्शनी ड्योढ़ी परिक्रमा, गुरद्वारा लाची बेरी, दुखभंजनी बेरी ते होर स्थानों पर भी की गई है। चंडीगढ़ तो खबर। पंजाब दे स्थानक सरकारां बारे मंत्री नवजोत सिंह सिद्धू ने गुरद्वारा करतारपुर साहिब नूं लांघा खोलण लई केंद्रीय विदेश मंत्री सुषमा स्वराज दे दखल की मांग करदे उन्होंने पत्र लिखिया। मीडिया नूं इस पत्र की कापी सिद्धू ने जारी की। विदेश मंत्री नूं कहा कि पाकिस्तान वल्लों भरे हुंगारे का हाँ पक्षी जवाब दिंदिआं इस कार्ज नूं सिरे चाढ़ के करोड़ों सिखां दीआं भावनावां का सत्कार किया जाए। कैप्टन अमरिंदर सिंह ने भी डेरा बाबा नानक फेरी पाई तो सारी स्थिति का जायजा लिया। उगे सिख आगू सुखदेव सिंह पौर दी जज ने अज जमानत इस लई खारज कर दिती है क्योंकि पुलिस रिकॉर्ड नहीं पेश कर सकी। नवांशहर जिले के बंगा की पुलिस ने कहा कि रिकॉर्ड पेश करन लई सानू कोई नोटिस
ਨਹੀਂ ਦਿੱਤਾ ਗਿਆ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਭਜਨ ਸਿੰਘ ਲਗਭਗ 2 ਹਫ਼ਤਿਆਂ ਮਗਰੋਂ ਸਿੱਖ ਸੰਗਤ ਵਿੱਚ ਦਿਖਾਈ ਦਿੱਤੇ, ਪਰ ਉਹਨਾਂ ਮੀਡੀਆ ਨਾਲ ਗੱਲਬਾਤ ਤੋਂ ਸੰਕੋਚ ਕੀਤਾ। ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਵਿਧਾਨ ਸਭਾ ਵਿੱਚ ਜਨਤਕ ਹੋਣ ਮਗਰੋਂ ਤੇ ਇਸ ਤੇ ਹੋਈ ਬਹਿਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਈ ਦਿਨਾਂ ਤੋਂ ਗਾਇਬ ਰਹੇ ਸਨ। ਉਹ ਵਿਦੇਸ਼ ਵਿੱਚ ਸਨ, ਪਰ ਪਿਛਲੇ ਦਿਨੀ ਦਿੱਲੀ ਪਰਤੇ ਅਤੇ ਅੰਮ੍ਰਿਤਸਰ ਕੱਲ੍ਹ ਸੰਗਤ ਵਿੱਚ ਸ਼ਾਮਲ ਹੋਏ। ਗਿਆਨੀ ਗੁਰਭਜਨ ਸਿੰਘ ਤੇ ਵੀ ਗੰਭੀਰ ਦੋਸ਼ ਲੱਗੇ ਸਨ। ਹਰਵਿੰਦਰ ਸਿੰਘ ਗਿੱਲ ਵੱਲੋਂ ਵਿਧਾਨ ਸਭਾ ਵਿੱਚ ਦੋਸ਼ ਲਾਇਆ ਗਿਆ ਸੀ ਕਿ ਜਥੇਦਾਰ ਨੇ ਆਪਣੀ ਆਮਦਨ ਤੋਂ ਵਧੇਰੇ ਜਾਇਦਾਦ ਬਣਾਈ ਹੈ, ਜਿਸ ਦੀ ਜਾਂਚ ਹੋਣੀ ਚਾਹੀਦੀ ਹੈ। ਕਾਂਗਰਸੀ ਵਿਧਾਇਕ ਵੱਲੋਂ ਜਾਇਦਾਦ ਦੇ ਵੇਰਵੇ ਵੀ ਜਨਤਕ ਕੀਤੇ ਗਏ। ਵਿਧਾਇਕ ਦਾ ਇਹ ਬਿਆਨ ਵਿਧਾਨ ਸਭਾ ਦੀ ਕਾਰਵਾਈ ਦਾ ਹਿੱਸਾ ਹੈ। ਇਹ ਮਾਮਲਾ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਤੇ ਚਰਚਾ ਦਾ ਵੱਡਾ ਮੁੱਦਾ ਬਣਿਆ ਰਿਹਾ। ਜਥੇਦਾਰ ਦੀ ਵਾਪਸੀ ਤੋਂ ਇਸ ਸੰਬੰਧ ਮੁੜ ਚਰਚਾ ਸ਼ੁਰੂ ਹੋ ਗਈ ਹੈ। ਪੰਜਾਬ ਪੁਲਿਸ ਲਈ ਚੁਣੌਤੀ ਬਣੀ ਬੇਅਦਬੀ ਅਤੇ ਗੋਲੀਕਾਂਡ ਦੀ ਜਾਂਚ ਲਈ ਡੀਜੀਪੀ ਸੁਰੇਸ਼ ਅਰੋੜਾ ਵੱਲੋਂ ਵਧੀਕ ਡੀਜੀਪੀ ਇਨਵੈਸਟੀਗੇਸ਼ਨ ਪ੍ਰਬੋਧ ਕੁਮਾਰ ਦੀ ਅਗਵਾਈ ਹੇਠਾਂ 5 ਮੈਂਬਰੀ ਵਿਸ਼ੇਸ਼ ਜਾਂਚ ਟੀਮ ਦਾ ਗਠਨ ਕਰ ਦਿੱਤਾ ਹੈ। ਇਸ ਵਿੱਚ IG ਅਰੁਣਪਾਲ ਸਿੰਘ, IG ਕੁੰਵਰ ਵਿਜੇ ਪ੍ਰਤਾਪ ਸਿੰਘ, SSP ਕਪੂਰਥਲਾ ਸਤਿੰਦਰ ਸਿੰਘ, ਪੁਲਿਸ ਰੰਗਰੂਟ ਟ੍ਰੇਨਿੰਗ ਸੈਂਟਰ ਜਾਨਖਿਲਨ ਦੇ ਇੰਚਾਰਜ ਕਮ ਕਮਾਂਡੈਂਟ ਭੁਪਿੰਦਰ ਸਿੰਘ ਸ਼ਾਮਲ ਨੇ। ਇਹ ਜਾਂਚ ਟੀਮ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬੁਰ ਜਵਾਰ ਸਿੰਘ ਵਾਲਾ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਚੋਰੀ ਹੋਣ ਤੇ ਬਰਗਾੜੀ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਬਹਿਬਲ ਕਲਾਂ ਤੇ ਕੋਟਪੁਰਾ ਗੋਲੀ ਕਾਂਡ ਵਿੱਚ 4 FIR ਦੀ ਪੜਤਾਲ ਕਰੇਗੀ। ਪੰਜਾਬ ਦੇ ਸਿੱਖਿਆ ਵਿਭਾਗ ਦੇ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਆਖਿਆ ਕਿ ਸਰਕਾਰ ਨੇ ਅਧਿਆਪਕਾਂ ਦੀਆਂ ਬਦਲੀਆਂ ਕਰ ਦਿੱਤੀਆਂ ਤੇ ਹੁਣ ਆਉਂਦੇ 3 ਸਾਲ ਵਿੱਚ ਕਿਸੇ ਵੀ ਅਧਿਆਪਕ ਦੀ ਬਦਲੀ ਨਹੀਂ ਕੀਤੀ ਜਾਏਗੀ। ਉਹਨਾਂ ਦੱਸਿਆ ਕਿ ਕੇਵਲ ਉਹਨਾਂ ਅਧਿਆਪਕਾਂ ਦੀਆਂ ਬਦਲੀਆਂ ਤੇ ਗੌਰ ਕੀਤਾ ਜਾਏਗਾ ਜਿਹੜੇ ਕਿਸੇ ਬਿਮਾਰੀ ਨਾਲ ਪੀੜਤ ਹੋਣਗੇ। ਉਹਨਾਂ ਦੱਸਿਆ ਕਿ ਵਿਭਾਗ ਵੱਲੋਂ ਪੰਜਾਬ ਨੂੰ 4 ਜ਼ੋਨਾਂ ਵਿੱਚ ਵੰਡਿਆ ਗਿਆ ਤੇ ਸਾਰੇ ਸਿੱਖਿਆ ਅਧਿਕਾਰੀ ਸਰਕਾਰੀ ਸਕੂਲਾਂ ਦੀ ਚੈਕਿੰਗ ਨੂੰ ਲਗਾਤਾਰ ਜਾਰੀ ਰੱਖਣਗੇ। ਸਰਕਾਰੀ ਸਕੂਲਾਂ ਨੂੰ ਸਿੱਖਿਆ ਪੱਖੋਂ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਲਿਆਂਦਾ ਜਾਏਗਾ ਤੇ ਸਾਰੇ ਸਰਕਾਰੀ ਸਕੂਲਾਂ ਦੀਆਂ ਵਧੀਆ ਇਮਾਰਤਾਂ ਹੋਣਗੀਆਂ। ਸਮਾਰਟ ਕਲਾਸਾਂ, ਕੰਪਿਊਟਰ ਤੇ ਇੰਟਰਨੈਟ ਲੈਸ ਕੀਤਾ ਜਾਣਾ ਹੈ। ਭਾਰਤ ਵਿੱਚ ਪੈਟਰੋਲ, ਡੀਜ਼ਲ ਅਤੇ ਰਸੋਈ ਗੈਸ ਦੀ ਵਧਦੀਆਂ ਕੀਮਤਾਂ ਦੇ ਵਿਰੋਧ ਵਿੱਚ ਕੱਲ ਕਾਂਗਰਸ ਦੀ ਅਗਵਾਈ ਵਿੱਚ ਭਾਰਤ ਬੰਦ ਨੂੰ ਮਿਲਿਆ ਜੁਲਿਆ ਅਸਰ ਮਿਲਿਆ। ਮੁੱਖ ਰੂਪ ਵਿੱਚ ਬਿਹਾਰ, ਕੇਰਲ, ਕਰਨਾਟਕਾ, ਅਸਾਮ ਅਤੇ ਉੜੀਸਾ ਵਿੱਚ ਜਨਜੀਵਨ ਪ੍ਰਭਾਵਿਤ ਹੋਇਆ। ਹਿੰਸਾ ਦੀਆਂ ਕਈ ਘਟਨਾਵਾਂ ਹੋਈਆਂ। ਕਈ ਜਗ੍ਹਾ ਬੰਦ ਦੇ ਸਮਰਥਕਾਂ ਨੇ ਸੜਕ ਅਤੇ ਰੇਲ ਟ੍ਰੈਫਿਕ ਰੋਕਿਆ। ਦਿੱਲੀ ਸਣੇ ਕਈ ਸੂਬਿਆਂ ਵਿੱਚ ਅਸਰ ਨਹੀਂ ਦੇਖ ਸਕਿਆ। ਜਬਰਨ ਬੰਦ ਲਾਗੂ ਕਰਾਰੇ ਵਰਕਰਾਂ ਨੂੰ ਹਿਰਾਸਤ ਵਿੱਚ ਲਿਆ ਗਿਆ। ਕਾਂਗਰਸ ਨੇ ਬੰਦ ਵਿੱਚ 22 ਪਾਰਟੀਆਂ ਦਾ ਸਮਰਥਨ ਦਾ ਦਾਅਵਾ ਕੀਤਾ ਸੀ। ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਦੀ ਅਗਵਾਈ ਵਿੱਚ ਰਾਮਲੀਲਾ ਮੈਦਾਨ ਵਿੱਚ ਮੋਦੀ ਸਰਕਾਰ ਤੇ ਹਮਲੇ ਕੀਤੇ। ਰਾਹੁਲ ਨੇ ਪ੍ਰਧਾਨ ਮੰਤਰੀ ਮੋਦੀ ਤੇ ਵਾਅਦੇ ਨਾ ਨਿਭਾਉਣ ਤੇ ਲੋਕਾਂ ਦੀਆਂ ਸਮੱਸਿਆਵਾਂ ਤੇ ਚੁੱਪੀ ਸਾਧੇ ਰੱਖਣ ਦਾ ਦੋਸ਼ ਲਾਇਆ ਤੇ ਸੋਨੀਆ ਗਾਂਧੀ, ਡਾਕਟਰ ਮਨਮੋਹਨ ਸਿੰਘ ਤੋਂ ਇਲਾਵਾ 16 ਦਲ ਦੇ ਆਗੂ ਮੌਜੂਦ ਰਹੇ। ਵਿਰੋਧੀ ਧਿਰ ਨੇ ਭਾਰਤ ਬੰਦ ਸਫਲ ਰਹਿਣ ਦਾ ਦਾਅਵਾ ਕੀਤਾ, ਲੇਕਿਨ BJP ਨੇ ਫਲਾਪ ਦੱਸਿਆ। BJP ਨੇਤਾ ਰਵੀ ਸ਼ੰਕਰ ਪ੍ਰਸਾਦ ਨੇ ਆਖਿਆ ਕਿ ਵਿਰੋਧ ਦੇ ਨਾਮ ਤੇ ਹਿੰਸਾ ਨੂੰ ਸਵੀਕਾਰ ਨਹੀਂ ਕੀਤਾ ਜਾ ਸਕਦਾ। ਬੰਦ ਦੌਰਾਨ ਸਭ ਤੋਂ ਜ਼ਿਆਦਾ ਹਿੰਸਕ ਘਟਨਾਵਾਂ ਬਿਹਾਰ ਵਿੱਚ ਵਾਪਰੀਆਂ। ਬਿਹਾਰ ਵਿੱਚ ਪੱਪੂ ਯਾਦਵ ਦੀ ਅਗਵਾਈ ਵਾਲੀ ਜਨ ਅਧਿਕਾਰ ਪਾਰਟੀ ਦੇ ਵਰਕਰਾਂ ਨੇ ਕਾਰਾਂ ਨੂੰ ਭੰਨਿਆ ਤੇ ਲਾਠੀਆਂ ਵਰਾਉਂਦੇ ਦੇਖੇ ਗਏ। ਕਈ ਜਗ੍ਹਾ ਤੇ ਪ੍ਰਦਰਸ਼ਨਕਾਰੀਆਂ ਦੀ ਪੁਲਿਸ ਨਾਲ ਝੜਪ ਵੀ ਹੋਈ। ਆਂਧਰਾ ਪ੍ਰਦੇਸ਼ ਸਰਕਾਰ ਨੇ ਸੋਮਵਾਰ ਨੂੰ ਪੈਟਰੋਲ, ਡੀਜ਼ਲ ਤੇ ਟੈਕਸ ਵਿੱਚ 2 ਰੁਪਏ ਦੀ ਕਟੌਤੀ ਦਾ ਐਲਾਨ ਕੀਤਾ ਹੈ। ਰਾਜਸਥਾਨ ਸਰਕਾਰ ਇੱਕ ਦਿਨ ਪਹਿਲਾਂ ਵੈਟ 4% ਘਟਾਉਣ ਦਾ ਐਲਾਨ ਕਰ ਚੁੱਕੀ ਹੈ। ਇਸੇ ਵਿਚਕਾਰ ਪੈਟਰੋਲ 23 ਪੈਸੇ ਤੇ ਡੀਜ਼ਲ 22 ਪੈਸੇ ਮਹਿੰਗਾ ਹੋ ਕੇ ਸੋਮਵਾਰ ਨੂੰ ਨਵੇਂ ਰਿਕਾਰਡ ਤੇ ਪਹੁੰਚ ਗਿਆ। ਭਾਰਤੀ ਜਨਤਾ ਪਾਰਟੀ ਨੇ ਪਿਛਲੇ ਦਿਨੀ ਦਿੱਲੀ ਵਿੱਚ ਆਪਣੀ ਰਾਸ਼ਟਰੀ ਕਾਰਜਕਾਰਨੀ ਵਿੱਚ ਅਗਲੀਆਂ ਆਮ ਚੋਣਾਂ ਦਾ ਬਿਗਲ ਵਜਾ ਕੇ ਸਾਫ਼ ਕਰ ਦਿੱਤਾ ਕਿ ਪਾਰਟੀ ਵਰਤਮਾਨ ਹਾਈਕਮਾਂਡ ਦੇ ਸਹਾਰੇ ਲੋਕ ਸਭਾ ਚੋਣਾਂ ਵਿੱਚ ਉਤਰੇਗੀ। ਅਮਿਤ ਸ਼ਾਹ ਦਾ ਜਨਵਰੀ 2019 ਵਿੱਚ ਖਤਮ ਹੋਣ ਵਾਲਾ ਕਾਰਜਕਾਲ 1 ਸਾਲ ਤੱਕ ਵਧਾ ਦਿੱਤਾ। ਪਾਰਟੀ ਨੇ ਅਗਲੇ 1 ਸਾਲ ਤੱਕ ਜਥੇਬੰਦੀਆਂ ਦੀਆਂ ਚੋਣਾਂ ਨੂੰ ਟਾਲ ਦਿੱਤਾ ਹੈ। ਜ਼ਾਹਰ ਹੈ ਕਿ BJP ਮੋਦੀ ਸਰਕਾਰ ਦੇ ਕੰਮਕਾਜ ਅਤੇ ਅਮਿਤ ਸ਼ਾਹ ਦੇ ਇਲੈਕਸ਼ਨ ਮੈਨੇਜਮੈਂਟ ਦੀ ਜਿੱਤ ਨੂੰ ਚਾਬੀ ਮੰਨ ਰਹੀ ਹੈ। ਇਸੇ ਜੋੜੀ ਨੇ ਆਪਣੇ ਮਿਸ਼ਨ ਦਾ ਐਲਾਨ ਬੇਹੱਦ ਸਖ਼ਤ ਅੰਦਾਜ਼ ਵਿੱਚ ਕੀਤਾ। ਮੋਦੀ ਨੇ ਅਜੇ ਭਾਰਤ ਅਟਲ BJP ਦਾ ਨਵਾਂ ਨਾਰਾ ਦਿੰਦਿਆਂ ਵਿਰੋਧੀ ਧਿਰ ਤੇ ਜ਼ੋਰਦਾਰ ਹਮਲੇ ਕੀਤੇ। ਅਮਿਤ ਸ਼ਾਹ ਨੇ ਆਖਿਆ ਕਿ BJP ਦਾ ਅਗਲਾ 50 ਸਾਲਾਂ ਤੱਕ ਸੱਤਾ ਚੋਂ ਰਾਜ ਹਟਾਇਆ ਨਹੀਂ ਜਾ ਸਕਦਾ। ਸੰਭਾਵਤ ਹੈ ਪਹਿਲੀ ਵਾਰ ਭਾਰਤ ਦਾ ਕੋਈ ਸੱਤਾਧਾਰੀ ਦਲ ਇੰਨਾ ਹਮਲਾਵਰ ਰੁੱਖ ਦੇ ਨਾਲ ਚੋਣ ਮੈਦਾਨ ਵਿੱਚ ਉਤਰ ਰਿਹਾ ਹੋਵੇ। ਗੌਰ ਕਰਨ ਵਾਲੀ ਗੱਲ ਇਹ ਹੈ ਕਿ BJP ਹਾਈਕਮਾਂਡ ਦੀ ਇਹ ਰਵੱਈਆ ਸਿਰਫ ਆਪੋਜੀਸ਼ਨ ਲਈ ਨਹੀਂ, ਇਸ ਦੇ ਜ਼ਰੀਏ ਉਹਨਾਂ ਆਪਣੇ ਸਹਿਯੋਗੀ ਦਲਾਂ ਨੂੰ ਵੀ ਸੁਨੇਹਾ ਦਿੱਤਾ ਕਿ ਸੀਟਾਂ ਦੇ ਮਾਮਲੇ ਵਿੱਚ ਉਹ BJP ਤੋਂ ਜ਼ਿਆਦਾ ਨਰਮੀ ਦੀ ਆਸ ਨਾ ਰੱਖਣ, ਕਿਉਂਕਿ ਸੱਤਾ ਵਿੱਚ ਵਾਪਸੀ ਲਈ ਇਹ ਪਾਰਟੀ ਉਹਨਾਂ ਦੇ ਭਰੋਸੇ ਨਹੀਂ ਬੈਠੀ। ਇਸੇ ਰਵੱਈਏ ਦੇ ਜ਼ਰੀਏ ਖੁਦ BJP ਨੇ ਉਹਨਾਂ ਨੇਤਾਵਾਂ ਨੂੰ ਵੀ ਸੁਚੇਤ ਕੀਤਾ ਜੋ ਆਪਣੀ ਕੀਮਤ ਜ਼ਿਆਦਾ ਲਾ ਰਹੇ ਸਨ ਤੇ ਸੀਟਾਂ ਦੀ ਵੰਡ ਵਿੱਚ ਹਾਈਕਮਾਨ ਤੋਂ ਆਪਣੀ ਗੱਲ ਮਨਵਾਉਣ ਨੂੰ ਲੈ ਕੇ ਆਸਾਂ ਉਮੀਦਾਂ ਬੰਨੀ ਬੈਠੇ ਨੇ। ਰਾਸ਼ਟਰੀ ਕਾਰਜਕਾਰਨੀ ਦੇ ਜ਼ਰੀਏ ਪਾਰਟੀ ਨੇ ਜਨਤਾ ਨੂੰ ਕੁਝ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਿਵੇਂ ਇੱਕ ਤਾਂ ਉਸਦਾ ਸਮਾਜਿਕ ਦਾਇਰਾ ਵਧ ਰਿਹਾ ਤੇ ਕੁਝ ਖਾਸ ਜਾਤੀਆਂ ਨੂੰ ਪਾਰਟੀ ਦੇ ਰੂਪ ਵਿੱਚ ਨਾ ਦੇਖਿਆ ਜਾਵੇ। ਕਾਰਜਕਾਰਨੀ ਦੀ ਮੀਟਿੰਗ ਦਿੱਲੀ ਵਿੱਚ ਅੰਬੇਦਕਰ ਇੰਟਰਨੈਸ਼ਨਲ ਸੈਂਟਰ ਵਿੱਚ ਬੁਲਾਈ ਗਈ ਤੇ SC/ST ਐਕਟ ਵਿੱਚ ਬਦਲਾਅ ਤੇ ਪਛੜੇ ਵਰਗ ਕਮਿਸ਼ਨ ਨੂੰ ਸੰਵਿਧਾਨਿਕ ਦਰਜਾ ਦੇਣ ਦੀ ਪਾਰਟੀ ਦੀ ਵੱਡੀ ਪ੍ਰਾਪਤੀ ਦੱਸਿਆ ਗਿਆ ਹੈ। ਸ਼ਹਿਰੀ ਤੇ ਮੱਧ ਵਰਗ ਦੀ ਪਾਰਟੀ ਵਾਲੀ ਆਪਣੀ ਛਵੀ ਨੂੰ ਵਿਸਥਾਰਿਤ ਕਰਨ ਲਈ BJP ਨੇ ਆਪਣੀਆਂ ਸਰਕਾਰ ਦੀਆਂ ਉਹਨਾਂ ਯੋਜਨਾਵਾਂ ਨੂੰ ਖਾਸ ਤੌਰ ਤੇ ਸਾਹਮਣੇ ਰੱਖਿਆ ਜੋ ਪਿੰਡਾਂ ਦੇ ਲੋਕਾਂ ਨੂੰ ਧਿਆਨ ਵਿੱਚ ਰੱਖ ਕੇ ਬਣਾਈਆਂ ਗਈਆਂ, ਜਿਵੇਂ ਉਜਵਲਾ, ਜਨ ਧਨ, ਸੌਭਾਗਿਆ, ਆਯੁਸ਼ਮਾਨ
ਭਾਰਤ ਸਰਕਾਰ ਨੇ ਫੈਸਲਾ ਕੀਤਾ ਕਿ ਮੁਲਕ ਦੇ 90 ਏਅਰਪੋਰਟਾਂ ਉੱਤੇ ਯਾਤਰੀਆਂ ਲਈ ਖਾਣ ਪੀਣ ਦੀਆਂ ਵਸਤਾਂ ਸਸਤੀਆਂ ਕਰ ਦਿੱਤੀਆਂ ਜਾਣ। ਸਰਕਾਰ ਨਾਸ਼ਤੇ ਲਈ ਅਤੇ ਚਾਹ ਪਾਣੀ ਅਤੇ ਹੋਰ ਖਾਣ ਪੀਣ ਦੀਆਂ ਵਸਤਾਂ ਲਈ ਵੱਖਰੀਆਂ ਛੋਟੀਆਂ ਦੁਕਾਨਾਂ ਮੁਲਕ ਦੀਆਂ ਏਅਰਪੋਰਟਾਂ ਉੱਤੇ ਖੋਲ੍ਹ ਰਹੀ ਹੈ। ਬਾਬਾ ਸ਼ੇਖ ਫਰੀਦ ਦੀਆਂ ਧਾਰਮਿਕ ਸੰਸਥਾਵਾਂ ਦੀ ਸਾਂਭ ਸੰਭਾਲ ਕਰ ਰਹੀ ਜਥੇਬੰਦੀ ਗੁਰਦੁਆਰਾ ਗੋਦੜੀ ਸਾਹਿਬ ਬਾਬਾ ਫਰੀਦ ਸੋਸਾਇਟੀ ਨੇ ਆਗਮਨ ਪੁਰਬ ਦੇ ਮੌਕੇ ਸਨਮਾਨਿਤ ਹੋਣ ਵਾਲੀਆਂ ਸ਼ਖਸੀਅਤਾਂ ਦੇ ਨਾਮ ਦਾ ਐਲਾਨ ਕੀਤਾ ਹੈ। ਬਾਬਾ ਫਰੀਦ ਅਵਾਰਡ ਫਾਰ ਓਨੈਸਟੀ ਇਸ ਵਾਰ ਕਪੂਰਥਲਾ ਦੇ ਡਿਪਟੀ ਕਮਿਸ਼ਨਰ ਮੁਹੰਮਦ ਤਾਇਬ ਅਤੇ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਦੇ ਇੰਜੀਨੀਅਰ ਜਸਬੀਰ ਭੁੱਲਰ ਨੂੰ, ਮਨੁੱਖਤਾ ਦੀ ਸੇਵਾ ਲਈ ਭਗਤ ਪੂਰਨ ਸਿੰਘ ਅਵਾਰਡ ਗੁਰਪ੍ਰੀਤ ਸਿੰਘ ਵਾਸੀ ਹੰਬੜਾਂ ਤੇ ਹਰਜੀਤ ਸਿੰਘ ਸਬਰਵਾਲ ਵਾਸੀ ਚੰਡੀਗੜ੍ਹ ਨੂੰ ਇਹ ਸਨਮਾਨ ਦਿੱਤਾ ਜਾਣਾ ਹੈ। 23 ਸਤੰਬਰ ਨੂੰ ਗੁਰਦੁਆਰਾ ਗੋਦੜੀ ਸਾਹਿਬ ਵਿੱਚ 4 ਸ਼ਖਸੀਅਤਾਂ ਨੂੰ 1-1 ਲੱਖ ਰੁਪਇਆ ਨਗਦ ਪ੍ਰਸ਼ੰਸਾ ਪੱਤਰ ਸਰੋਪਾਓ ਦੁਸ਼ਾਲਾ ਦੇ ਕੇ ਸਨਮਾਨਿਤ ਕੀਤਾ ਜਾਣਾ ਹੈ। ਪਿਛਲੇ 18 ਸਾਲਾਂ ਤੋਂ ਸੰਸਥਾ ਵੱਲੋਂ ਸਮਾਜ ਸੇਵੀ ਅਤੇ ਇਮਾਨਦਾਰ ਸ਼ਖਸੀਅਤਾਂ ਨੂੰ ਇਹ ਅਵਾਰਡ ਦਿੱਤੇ ਜਾਂਦੇ ਨੇ। ਮੈਂਬਰਾਂ ਦੀ ਕਮੇਟੀ ਦੀ ਮੀਟਿੰਗ ਹੋਈ ਜਿਸ ਵਿੱਚ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਕਿ ਸਰਦਾਰ ਜਿਹੜਾ ਬਾਬਾ ਫਰੀਦ ਅਵਾਰਡ ਫੋਰ ਓਨੈਸਟੀ ਹੈ ਉਹ ਦਿੱਤਾ ਗਿਆ ਸਰਦਾਰ ਜਸਵੀਰ ਸਿੰਘ ਭੁੱਲਰ SC ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਿਟਿਡ ਫਰੀਦਕੋਟ, ਔਰ ਦੂਸਰਾ ਮਨੁੱਖ ਜਿਹੜਾ ਜਿਸਨੂੰ ਇਹ ਅਵਾਰਡ ਦਿੱਤਾ ਗਿਆ ਉਹ ਹੈ ਸ਼੍ਰੀ ਮੁਹੰਮਦ ਤਾਇਬ IAS ਡਿਪਟੀ ਕਮਿਸ਼ਨਰ ਕਪੂਰਥਲਾ, ਔਰ ਭਗਤ ਪੂਰਨ ਸਿੰਘ ਅਵਾਰਡ ਜਿਹੜਾ ਉਹ ਵੀ ਇਸੇ ਤਰ੍ਹਾਂ ਦੋ ਅਜਿਹੇ ਨਾਵਾਂ ਨੂੰ ਦਿੱਤੇ ਤੇ ਇੱਕ ਚਾਹੀਦਾ ਸੀ, ਲੇਕਿਨ ਕਿਉਂਕਿ ਇੰਨੀ ਕੰਟੈਸਟਡ ਸੀ, ਹਾਟ ਕੰਟੈਸਟਡ ਸੀ ਇਹ ਆਪਸ ਵਿੱਚ ਹਰ ਦੋਨੋਂ ਵਾਰਡਾਂ ਵਾਸਤੇ ਦੋ ਬੰਦੇ, ਕਿ ਅਸੀਂ ਇਹਨਾਂ ਨੂੰ ਇਹ ਫੈਸਲਾ ਕੀਤਾ ਸੁਸਾਇਟੀ ਨੇ, ਬੇਸ਼ੱਕ 2 ਲੱਖ ਰੁਪਇਆ ਵੱਧ ਦੇਣਾ ਪਊਗਾ ਪਰ ਇਹਨਾਂ ਦੇ ਹੱਕ ਬਣਦਾ ਦੋਵਾਂ ਦੇ ਹੀ, ਇਸ ਵਾਸਤੇ 4 ਨੂੰ ਹੀ ਦਿੱਤਾ ਜਾਏ। ਉਹਦੇ ਵਿੱਚ ਪਹਿਲਾਂ ਇੱਕ ਸਰਦਾਰ ਗੁਰਪ੍ਰੀਤ ਸਿੰਘ ਇੰਚਾਰਜ ਆਫ ਦਾ ਸੁਸਾਇਟੀ, ਉਸ ਸੁਸਾਇਟੀ ਦਾ ਨਾਂ ਹੈ ਮਨੁੱਖਤਾ ਦੀ ਸੇਵਾ ਸੁਸਾਇਟੀ ਰਜਿਸਟਰਡ, ਪਿੰਡ ਬਨਰਹਾਰਾ ਹੰਬਰਾ ਰੋਡ ਲੁਧਿਆਣਾ, ਔਰ ਦੂਸਰਾ ਦਿੱਤਾ ਗਿਆ ਗੁਰੂ ਕਾ ਲੰਗਰ ਆਈ ਹੋਸਪਿਟਲ ਸੈਕਟਰ 18 ਚੰਡੀਗੜ੍ਹ, ਜਿਹਦੇ ਸਰਦਾਰ ਇੰਚਾਰਜ ਹਨ, ਓਨਰੀ ਸੈਕਟਰੀ ਹਨ ਹਰਜੀਤ ਸਿੰਘ ਸੁਪਰਵਾਲ। ਇਹ ਦੋ ਅਵਾਰਡ 4 ਸ਼ਖਸੀਅਤਾਂ ਨੂੰ ਦਿੱਤੇ ਗਏ ਹੈ। ਸਭ ਨੂੰ 23 ਸਪਟੰਬਰ ਨੂੰ ਸੁਬਹਾ 11 ਵਜੇ ਗੁਰਦੁਆਰਾ ਗੋਦੜੀ ਸਾਹਿਬ ਬਾਬਾ ਫਰੀਦ ਵਿਖੇ ਦੀਵਾਨ ਹਾਲ ਵਿੱਚ 1-1 ਲੱਖ ਰੁਪਇਆ ਨਗਦ ਔਰ ਸਰੋਪਾਓ ਅਤੇ ਦੁਸ਼ਾਲਾ ਅਤੇ ਸਾਈਟੇਸ਼ਨ ਦੇ ਕੇ ਦੋ ਇਸ ਦੇਸ਼ ਦੀਆਂ ਮੈਨੂੰ ਕਹਿਣਾ ਚਾਹੀਦਾ ਕਿਉਂਕਿ ਉਹਨਾਂ ਦਾ ਮੁਕਾਬਲਾ ਹੀ ਕੋਈ ਨਹੀਂ। ਇੱਕ ਮਹੰਤ ਕਾਨ ਸਿੰਘ ਜੀ ਜੋ ਹੈਗੇ ਨੇ ਮੁਖੀ ਸੇਵਾ ਪੰਥੀ ਸੰਪਰਦਾਇ ਦੇ ਟਿਕਾਣਾ ਭਾਈ ਜਗਤਾ ਜੀ ਕੇ, ਔਰ ਦੂਜੇ ਜਿਹੜੇ ਬਾਬਾ ਰਾਸ਼ਦ ਫਰੀਦੀ ਜੀ ਜਿਹੜੇ ਮੁਖੀ ਹਨ ਉਹਨਾਂ ਦਾ UP ਦੇ ਵਿੱਚ ਉਹਨਾਂ ਦਾ ਟਿਕਾਣਾ ਹੈਗਾ, ਬਾਬਾ ਫਰੀਦ ਜੀ ਦਾ ਉੱਥੇ ਇੱਕ ਸਥਾਨ ਹੈ, ਉਸਦੇ ਉਹ ਮੁਖੀ ਨੇ। ਇਹ ਦੋਨੋਂ ਮਨੁੱਖ ਜਿਹੜੇ ਹੈ ਆਪਦੇ ਪਵਿੱਤਰ ਹੱਥਾਂ ਨਾਲ ਇਹ 4 ਅਵਾਰਡ ਪ੍ਰਦਾਨ ਕਰਨ। ਚੀਨ ਦੇ ਵਿਦੇਸ਼ ਮੰਤਰੀ ਦੇ ਹਾਲ ਹੀ ਦੇ ਇਸਲਾਮਾਬਾਦ ਦੌਰੇ ਦੌਰਾਨ ਚੀਨ ਤੇ ਪਾਕਿਸਤਾਨ ਨੇ 50 ਅਰਬ ਅਮਰੀਕੀ ਡਾਲਰ ਵਾਲੇ ਚੀਨ ਪਾਕਿਸਤਾਨ ਆਰਥਿਕ ਲਾਂਘੇ ਨੂੰ ਅਫਗਾਨਿਸਤਾਨ ਵੱਲ ਤੇਜ਼ੀ ਨਾਲ ਵਧਾਉਣ ਦਾ ਫੈਸਲਾ ਕੀਤਾ ਹੈ। ਉਹਨਾਂ ਆਖਿਆ ਕਿ ਚੀਨ ਪਾਕਿਸਤਾਨ ਆਰਥਿਕ ਲਾਂਘੇ ਨੂੰ ਪੱਛਮ ਵੱਲ ਵਧਾਉਣ ਤੇ ਸਹਿਮਤੀ ਹੋਈ ਹੈ ਤਾਂ ਜੋ ਵਧੇਰੇ ਲੋਕਾਂ ਨੂੰ ਇਸ ਦਾ ਲਾਭ ਮਿਲ ਸਕੇ। ਪਾਕਿਸਤਾਨ ਦੇ ਆਰਥਿਕ ਤੇ ਸਮਾਜਿਕ ਵਿਕਾਸ ਦੇ ਲੋਕਾਂ ਦੀਆਂ ਜ਼ਰੂਰਤਾਂ ਨੂੰ ਧਿਆਨ ਵਿੱਚ ਰੱਖ ਕੇ ਉਹਨਾਂ ਆਖਿਆ ਕਿ ਇਸ ਲਾਂਘੇ ਨੂੰ ਹੋਰ ਵਧਾਇਆ ਜਾਏਗਾ। ਪਾਕਿਸਤਾਨ ਦੇ ਸਾਬਕਾ ਤਾਨਾਸ਼ਾਹ ਜਨਰਲ ਪਰਵੇਜ਼ ਮੁਸ਼ਰਫ ਖਿਲਾਫ਼ ਚੱਲ ਰਹੇ ਦੇਸ਼ ਧਰੋਹ ਦੇ ਕੇਸਾਂ ਦੀ ਸੁਣਵਾਈ ਕਰ ਰਹੀ ਅਦਾਲਤ ਨੇ 9 ਅਕਤੂਬਰ ਤੋਂ ਰੋਜ਼ਾਨਾ ਸੁਣਵਾਈ ਕਰਨ ਦਾ ਫੈਸਲਾ ਲਿਆ। 3 ਮੈਂਬਰੀ ਟ੍ਰਿਬਿਊਨਲ ਨੇ ਅੰਦਰੂਨੀ ਮਾਮਲਿਆਂ ਬਾਰੇ ਮੰਤਰਾਲੇ ਨੂੰ ਲਿਖਤੀ ਤੌਰ ਤੇ ਜਾਣਕਾਰੀ ਦੇਣ ਲਈ ਕਿਹਾ ਕਿ ਮੁਸ਼ਰਫ ਨੂੰ ਅਦਾਲਤ ਵਿੱਚ ਕਿਵੇਂ ਪੇਸ਼ ਕੀਤਾ ਜਾ ਸਕਦਾ ਹੈ। ਮੌਸਮ ਦੀ ਗੱਲ ਕਰੀਏ ਤਾਂ ਪੰਜਾਬ 'ਚ ਕਈ ਥਾਈਂ ਕਿਣਮਿਣ ਹੋ ਰਹੀ ਹੈ। ਕਿਸਾਨ ਕਹਿੰਦੇ ਹੈ ਕਿ ਝੋਨੇ ਵਾਸਤੇ ਖਤਰਨਾਕ ਹੈ। ਚੰਡੀਗੜ੍ਹ ਦੀ ਗੱਲ ਕਰੀਏ ਤਾਂ ਇੱਕ ਹਫ਼ਤੇ ਤੋਂ ਰੁਕ ਰੁਕ ਕੇ ਚੰਡੀਗੜ੍ਹ 'ਚ ਮੀਂਹ ਪੈ ਰਿਹਾ ਹੈ। ਦੁਪਹਿਰ ਵੇਲੇ ਕਾਲੇ ਬੋਲੇ ਬੱਦਲ ਬਣ ਜਾਂਦੇ ਨੇ ਅਤੇ ਲੱਗਦਾ ਕਿ ਰਾਤ ਪੈ ਗਈ। ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ, ਕੱਲ੍ਹ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।